अच्छा जेड़ा कामपुर पलेड़ा पिंड दे आले दुआले केड़े केड़े पिंड ने? नाल तिलकोर जी, दूरी दरला दे आले रामू चक जी, फिर उतो बाद रमाल जी, मुहादीपुर जी, छन्नी छन्नी दो दा दो दे लोना चार दा मरिया ने आर बेरिया छोट छोटियां हिमाचल मिलती नंदे शाह खतरी जाना उन्होंने जाके कहना शाह झूंगा कहना शाह जी उन्हें मूंगफली दे दी खाका झोली घर खाना लिया घर नंदे शाह ना सी उन्होंने एक कामपुर पिंड कामपुर किसी होर खतरी का ना चेते केड़ी बरादरी सी जट बरादरी अच्छा टोटल रकबा किन्ना सी पिंड का तुहाडा बेली राम बेली राम कचहरी दे कोल वड्डी बिल्डिंग सजिया दो हकीम होंदे हन साहब रहमतुल्लाह अलैह बेली राम दो किलो होंगे पूरे पूरे बशीर पापड़ मशहूर है उसका साढ़े को सियालकोट तशरीफ लिया असि उन्होंने खुश आमदन करा गे बड़ी खुशी होगी उन्होंने आने की ठीक है और अभी उन्होंने मुलाकात करना चाहते हैं अगर हो सके हफ्ते करतारपुर रात आज खुली उस आ जाए सानू भी डेट दे रहे अभी उसे पहुंच जाए जी अस्सलाम वालेकुम सत श्री अकाल प्रणाम तमाम लेंदे पंजाब ते चढ़दे पंजाब जिथे जिथे पंजाबी आवाज है उन्होंने अमर जामी पंजाबी टाइटिंग दा अस्सलाम वालेकुम जी अज असी एक नवे एपीसोड नाल तुहाडी खिदमत च हाजिर होए आ सरदार हरबन सिंह उन्हां दा पिंड सी तिलकपुर तहसील ते जिला सियालकोट च सरदार हरबन सिंह अपने पिंड नूं बहुत याद करदे ने उन्हां दी शादी जिहड़ी सी ना कामपुर पलौड़ा होई सी तहसील ते जिला सियालकोट ते इह बजुर्ग साडे कोल ने पलौड़ा पिंड दे सरदार हरबन सिंह जिहड़े सन उन्हां ने कुछ गल्लां कहियां असी उह भी इंशाल्लाह उन्हां नूं लाइन ते लवांगे और उह भी गल्लां विच रिकॉर्ड असी जिहड़ा अपने व्यूअर नूं सुणावांगे साडा तहसील वा जिला सियालकोट ही सी जिथे मेरे नाल वड्डा भरा मेरा छेवीं जमात च पढ़दा सी मुसलमान दोस्त भी सी वीर जिवें पढ़दे जां किदां मुसलमाना दा साडे पिंड इको ही घर सी ओह भी मरासियां दा सी ओहदा नां सी भालो मरासी ते ओहदा वड्डा मुंडा सी जिहड़ा ओहदा नां सीगा करीम बख्श ओह साडे नाल छोटे न्याणे हुंदे होए कबड्डी वगैरा असी खेलदे रहे आ ठीक ते आपां फिर दो लड़के नाल दे पिंड दे जिथे हिंदुस्तान जाके जिस पिंड की लड़की नाल मेरी शादी हुई है उस पिंड का नाम सी कामपुर उथे कश्मीरिया दे घर सी दो चार उन्हां दे दो मुंडे तगड़े सन जेड़े मेरे वड्डे भरावां नाल खेलदे सन उन्हां दे नां हनीफ और दूजे का नाम हुण याद नहीं आ रहा वो कश्मीरिया उन्हां दा दादा जी मैनों जदों मैं 2000 उदों मिलिया सी उथे ते असी ए बुजुर्गां कोलों सारा कुछ पुछने आ जिहड़े सरदार हरबन सिंह सन तिलकपुर पिंड इन्हां दा कैसा रहन बहन सी ते असी ए बुजुर्ग कामपुर पलौड़े तों असी इन्हां नाल गल्लबात करने आ अस्सलाम वालेकुम वालेकुम सलाम जी की हाल है बाबा जी ठीक हो अल्हम्दुलिल्लाह अल्लाह दा शुक्र है जी शुक्र ही चाहिदा मालिक दा जी की नाम है अपना मोहम्मद इस्माइल मोहम्मद इस्माइल जी ते वाला साहब दा नाम करीम बख्श करीम बख्श ते दादा जी दा इलमदीन इलमदीन वाह जी वाह अच्छा बाबा जी केड़ा पिंड है अपना वड्डा पलौड़ा कामपुर पलौड़ा ए दो पिंड ने हैं एक दूजे दे नाम तों पहचाने जांदे ने ठीक है इहदा तहसील ते जिला केड़ा सियालकोट तहसील ते जिला दोनों सियालकोट ठीक है अच्छा जेड़ा कामपुर पलौड़ा पिंड ए दे आले दुआले केड़े केड़े पिंड ने ना तिलकोर जी दूरी दरला दे आले रामू चक जी फिर उस तों बाद रमाल जी मुहादीपुर जी छन्नी
ਛੰਨੇ ਰੰਗਪੁਰ ਜੀ ਠੀਕ ਹੋ ਗਿਆ। ਅੱਛਾ ਬਾਬਾ ਜੀ ਇਹ ਕਾਂਪੁਰ ਪਲੋੜਾ 1947 ਪਹਿਲਾਂ ਕਿੱਡਾ ਕੁ ਵੱਡਾ ਪਿੰਡ ਸੀ? ਡੇਢ ਸੌ ਘਰ। ਕਿਹੜੀਆਂ ਕਿਹੜੀਆਂ ਕੌਮਾਂ ਉੱਥੇ ਰਹਿੰਦੀਆਂ ਸਨ? ਉੱਥੇ ਜਨਾਬ ਜ਼ਿਆਦਾ ਜੱਟ ਬਹਾਦਰੀ ਆਉਂਦੀ ਹੈ। ਅੱਛਾ, ਕਿਹੜੇ ਜੱਟ ਸਨ? ਨਾਰੂ ਜੱਟ। ਨਾਰੰਗ? ਨਾਰੂ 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 ਜੱਟ, ਠੀਕ ਹੈ। ਆਪਣੀ ਬਰਾਦਰੀ ਕਿਹੜੀ ਹੋਏ ਬਾਬਾ ਜੀ? ਮੇਰੀ ਬਰਾਦਰੀ ਚੌਹਾਨ ਬਰਾਦਰੀ। ਚੌਹਾਨ ਬਰਾਦਰੀ, ਹਾਂ ਜੀ, ਠੀਕ ਹੈ। ਅੱਛਾ, ਜੱਟਾਂ ਤੋਂ ਇਲਾਵਾ ਹੋਰ ਮੇਘ ਬਟਵਾਲ ਖੱਤਰੀ ਔਰ ਮੇਘ ਸਨ ਜੀ, ਨਾਈ ਸਨ, ਧੋਬੇ ਸਨ, ਨਾਈ ਧੋਬੀ, ਠੀਕ ਹੈ, ਮੋਚੀ। ਅੱਛਾ, ਖੱਤਰੀਆਂ ਦਾ ਘਰ ਹੈ ਸੀ ਕੋਈ? ਸਾਡੇ ਮੇਰੇ ਖੱਤਰੀਆਂ ਦਾ ਘਰ ਕੋਈ ਨੀ ਸੀ, ਨਾਲ ਕਾਂਪੁਰ ਖੱਤਰੀਆਂ ਦਾ ਘਰ ਸੀ, ਬਾਜ਼ਾਰ ਸੀ ਬਕਾਇਦਾ, ਮਤਲਬ ਪੂਰਾ ਬਾਜ਼ਾਰ ਸ਼ਾਹ ਉੱਥੋਂ ਮਿਲਦੀ, ਬੜਾ ਵੱਡਾ ਬਾਜ਼ਾਰ ਸੀ। ਅੱਛਾ, ਨੰਦਾ ਸ਼ਾਹ ਖੱਤਰੀ ਹੁੰਦਾ ਸੀ, ਅਸੀਂ ਮਹੱਲੇ ਦੁਕਾਨ ਛੱਡ ਕੇ ਉੱਥੇ ਜਾਂਦੇ ਹਾਂ, ਮਾਚਿਸ ਲੈਣ ਜਾਂ ਚੀਜ਼ ਲੈਣ ਜਾਣਾ, ਸਿਰ ਝੂੰਗੇ ਦੇ ਲਾਲਚ ਵਾਸਤੇ। ਉਦੋਂ ਰੁਪਏ ਦੇ ਚਾਰ ਢੇਡੇ ਹੁੰਦੇ ਹਨ ਤੇ ਦੋ ਢੇਡੇ ਹੁੰਦੇ, ਚਾਰ ਦਮੜੀਆਂ ਹੁੰਦੀਆਂ ਰੁਪਏ ਦੀਆਂ ਛੋਟੀਆਂ, ਉਹਨਾਂ ਦੀ ਮਾਚਿਸ ਮਿਲਦੀ ਸੀ ਤੇ ਉਹਨਾਂ ਨੰਦੇ ਸ਼ਾਹ ਖੱਤਰੀ ਜਾਣਾ, ਉਹਨਾਂ ਜਾ ਕੇ ਕਹਿਣਾ ਦੋਣਾ ਮੇਰਾ ਸ਼ਾਹ ਝੂੰਗਾ, ਉਹ ਕਹਿੰਦਾ ਸ਼ਾਹ ਜੀ ਉਹਨਾਂ ਮੂੰਗਫਲੀ ਦੇ ਦੇਣੀ, ਖਾਕਾ ਝੋਲੀ ਘਰ ਖਾਂਦਾ ਜਾ ਖਾ ਕਰ। ਨੰਦੇ ਸ਼ਾਹ ਨਾਂ ਸੀ ਉਹਨਾਂ ਦਾ, ਇਹ ਕਾਂਪੁਰ ਪਿੰਡ ਦੇ ਸਨ। ਕਾਂਪੁਰ ਦਾ ਕਿਸੇ ਹੋਰ ਖੱਤਰੀ ਦਾ ਨਾਂ ਚੇਤੇ ਨਹੀਂ? ਉਹਦੇ ਖੇਤਰ ਕੋਲ ਉੱਥੇ ਦੁਕਾਨ ਤੇ ਜਾਈਦਾ। ਅੱਛਾ, ਸਿੱਖ ਸਰਦਾਰਾਂ ਦੇ ਕਿੰਨੇ ਘਰ ਸਨ ਕਾਂਪੁਰ ਪਲੋੜਾ ਤੇ? ਅੱਛਾ, ਲੰਬੜਦਾਰ ਕੌਣ ਸੀ ਤੁਹਾਡੇ ਪਿੰਡ ਦਾ? ਉਦੋਂ ਸਾਡੇ ਪਿੰਡ ਦਾ ਲੰਬੜਦਾਰ ਉਦੋਂ ਸੀ ਮਮਨਾ ਜ਼ੈਲਦਾਰ, ਨੂਰ ਲਈ ਉਹਦਾ ਲੜਕਾ ਸੀ ਜ਼ੈਲਦਾਰ, ਉਹ ਵੀ ਜ਼ੈਲਦਾਰ ਜ਼ੈਲਦਾਰ ਸਨ, ਠੀਕ ਹੈ। ਅੱਛਾ, ਸਕੂਲ ਹੈ ਸੀ ਪਿੰਡ ਵਿੱਚ ਤੁਹਾਡੇ? ਪਿੰਡ ਚ ਸਾਡੇ ਸਕੂਲ ਕੋਈ ਨੀ ਸੀ, ਕਾਂਪੁਰ ਸਕੂਲ ਸੀ। ਅੱਛਾ, ਕਾਂਪੁਰ ਕਾਂਪੁਰ ਸਕੂਲ ਸੀ, ਉੱਥੇ 8ਵੀਂ ਤੱਕ ਮੈਂ ਉੱਥੇ ਪੜਿਆ ਵਾ। ਓ ਵਾਹ ਜੀ ਵਾਹ, ਮਾਸ਼ਾਅੱਲਾ। ਉਸੇ ਗਲੀ ਚ ਜਿਹੜੇ ਨੋਦਨ ਵੀ ਕਹਿੰਦੇ ਹਨ ਕਿ ਉੱਥੇ ਵੀ ਇੱਕ ਕਮਰਾ ਨੀ ਵਧਾ ਸਕੇ, ਉਸੇ ਸਕੂਲ ਮੈਂ ਪੜਿਆ 8ਵੀਂ ਤੱਕ ਕਾਂਪੁਰ। ਅੱਛਾ, 8ਵੀਂ ਤੱਕ ਸਕੂਲ ਸੀ, ਮਿਡਲ ਸੀ ਸਕੂਲ? ਪਹਿਲਾਂ ਪ੍ਰਾਇਮਰੀ ਸੀ, ਪਾਕਿਸਤਾਨ ਬਣਨ ਦੇ ਬਾਅਦ ਫਿਰ ਮਿਡਲ ਹੋਇਆ ਸੀ। ਅੱਛਾ ਅੱਛਾ, ਤੁਹਾਡੇ ਟੀਚਰ ਕਿਹੜੇ ਸਨ ਉੱਥੇ? ਉੱਥੇ ਸਾਡੇ ਟੀਚਰ ਸਨ, ਇਹ ਪਾਕਿਸਤਾਨ ਬਣਨ ਦੇ ਬਾਅਦ ਦੀ ਗੱਲ ਹੈ ਜੀ, ਉਮਰਦੀਨ ਸਾਹਿਬ। ਪਹਿਲਾਂ ਤੁਹਾਡੇ ਪ੍ਰਾਇਮਰੀ ਸਕੂਲ ਦੇ ਕਿਹੜੇ ਟੀਚਰ ਸਨ? ਤੁਹਾਨੂੰ ਮੈਂ ਦੱਸਣਾ, ਉਮਰਦੀਨ, ਅੱਲਾ ਰੱਖਾ ਜੀ, ਇੱਕ ਸ਼ਾਹ ਸਨ, ਪਰਸਾਂ ਦੇ ਨਾਮ ਮਿਲਣੇ ਉਹਨਾਂ ਦੇ ਯਾਰ, ਉਹ ਹੈਡ ਮਾਸਟਰ ਸਨ। ਇਹ ਸਾਰੇ ਪਲੋੜੇ ਪਿੰਡ ਦੇ ਸਨ? ਨਹੀਂ, ਸਾਰੇ ਇੱਕ ਕਾਂਬਰ ਦਾ ਸੀ ਜੀ, ਇੱਕ ਰਾਮੂ ਚੱਕ ਦਾ ਸੀ ਜੀ, ਤੇ ਇੱਕ ਸ਼ਹਿਰ ਦਾ ਸੀ ਮਾਸਟਰ ਅੱਲਾ ਰੱਖਾ। ਠੀਕ ਹੋ ਗਿਆ, ਠੀਕ ਹੋ ਗਿਆ। ਅੱਛਾ, ਉੱਥੇ ਕਿਤੇ ਮੇਲਾ ਵੀ ਲੱਗਦਾ ਸੀ ਕੋਈ ਤੁਹਾਡੇ? ਸਾਡੇ ਮੇਲਾ ਕੋਈ ਨੀ ਲੱਗਦਾ, ਸਾਡੇ ਪਰ ਰੁਮਾਲ ਪਿੰਡ ਦੇ, ਹਾਂਜੀ, ਪਨਵਾਲ, ਰੁਮਾਲ ਰੁਮਾਲ, ਅੱਛਾ, ਉਹਦੇ ਕੋਲ ਵਿਸਾਖੀ ਦਾ ਮੇਲਾ ਲੱਗਦਾ 13 ਅਪ੍ਰੈਲ ਨੂੰ, ਹਾਂਜੀ। ਤੇ ਤੁਸੀਂ ਸੁਣਿਆ ਹੈਗਾ, ਇਹ ਹੁੰਦਾ ਕਿ ਬੇਲੀ ਰਾਮ ਹਕੀਮ, ਬੇਲੀ ਰਾਮ ਕਚਹਿਰੀ ਦੇ ਕੋਲ ਵੱਡੀ ਜੀ ਬਿਲਡਿੰਗ ਸੱਜਿਆ। ਅੱਛਾ, ਬੇਲੀ ਦੋ ਹਕੀਮ ਹੁੰਦੇ ਹਨ, ਹਕੀਮ ਖਾਦਮ ਅਲੀ ਸਾਹਿਬ ਰਹਿਮਤ ਵਾਲਾ ਤੇ ਬੇਲੀ ਰਾਮ, ਇਹ ਦੋ ਹਕੀਮ ਹੁੰਦੇ ਹਨ, ਪੂਰੇ ਬਸ਼ਕੀਰ ਪਾਪੜਿਆਂ ਦੇ ਵਿੱਚ ਮਸ਼ਹੂਰ ਸਾਹਿਬ ਸਨ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਕੀਮ ਖਾਦਮ ਅਲੀ ਸਾਹਿਬ ਜੀ ਨਾਲ ਨਾਂ ਦੇ ਖਾਦਮੇ ਰੋਡ ਜਲ ਰਹੀ ਹੈ। ਹਾਂਜੀ ਹਾਂਜੀ, ਬਿਲਕੁਲ, ਇਹ ਕਿਹਾ ਸਾਨੂੰ ਹਕੀਮ ਜਲ ਦੇ ਇੱਕ ਬੇਲੀ ਰਾਮ, ਠੀਕ ਹੈ। ਅੱਛਾ, ਪਿੰਡ ਦੇ ਵਿੱਚ ਖੂਹ ਹੈ ਸਨ? ਪਿੰਡ ਦੇ ਖੂਹ ਹੈ ਦੋ। ਕੀ ਹਾਲ ਸੀ ਉਹਨਾਂ ਦੀ, ਕਿਹਦੇ ਨਾਂ ਤੇ ਬੋਲੇ ਜਾਂਦੇ ਸਨ? ਉਹ ਇੱਕ ਲੈਂਦੇ ਖੂਹ ਜੀ ਹੁੰਦੇ, ਕਹਿ ਦੀ ਉਹਦੇ ਲੱਜ ਨਾਲ ਬੋਕਾ ਬੋਕੇ ਨਾਲ ਪਾਣੀ ਕੱਢਦੇ ਹਨ। ਕਿੰਨਾ ਦੇ ਖੂਹ ਸਾਨੂੰ ਪਿੰਡ ਦੇ ਮੁਸਲ ਕਹਿ ਜਾਣ ਕੇ? ਅੱਛਾ, ਠੀਕ ਹੈ। ਅੱਛਾ ਬਾਬਾ ਜੀ, ਸਿੱਖ ਸਰਦਾਰਾਂ ਦਾ ਜ਼ੋਰ ਕਿਹੜੇ ਪਿੰਡ ਸੀ ਜ਼ਿਆਦਾ ਉੱਥੇ? ਸਿੱਖਾਂ ਦਾ ਜ਼ੋਰ ਜ਼ਿਆਦਾ ਕਾਂਪੁਰ ਸੀ। ਕਾਂਪੁਰ, ਹਾਂਜੀ। ਨਾਂ ਚੇਤੇ ਨੇ ਸਰਦਾਰਾਂ ਦੇ ਕੁਛ? ਫਿਰ ਉਹ ਕਸੀਟਾ ਸਿੰਘ ਦਾ ਨਾਂ ਯਾਦ ਹੈ ਜਿਹੜਾ ਉਸ ਮਾਰਿਆ ਗਿਆ ਸੀ ਸਾਡੇ ਮੁਕਾਬਲੇ ਦੇ ਉੱਤੇ, ਪੜਦਾ ਸੀ ਕਸੀਟਾ ਸਿੰਘ। ਅੱਛਾ ਅੱਛਾ, ਕਸੀਟਾ ਸਿੰਘ, ਠੀਕ ਹੈ। ਸੁਣਾਓ ਸਰ ਸਾਨੂੰ ਕਸੀਟਾ ਸਿੰਘ ਦੀ ਗੱਲ, ਕਿਹੜੇ ਪਿੰਡ ਦੇ ਸਨ? ਮੁਹਾਡੀ ਮੁੜ ਦੇ। ਹਾਂ, ਸੁਣਾਓ ਸਰ ਇਹਨਾਂ ਦੀ ਗੱਲ, ਕਿਸ ਇਹਨਾਂ ਨਾਲ ਵਾਕਿਆ ਪੇਸ਼ ਆਇਆ? ਇਹਨਾਂ ਨਾਲ ਵਾਕਿਆ ਪੇਸ਼ ਆਇਆ ਕਿ 83 ਪਿੰਡ ਇਕੱਠੇ ਹੋਏ ਸਨ ਮੁਸਲਮਾਨਾਂ ਨੂੰ ਸ਼ਹੀਦ ਕਰਨ ਵਾਸਤੇ, ਹਾਂਜੀ। ਇਹਨਾਂ ਇੱਕ ਕਹਿੰਦਾ ਨਹੀਂ, ਪਹਿਲਾਂ ਸੈਦ ਜਿਹੜੇ ਕੋਲੀ ਸ਼ਾਹ ਅਜਮੀਰ ਸੀ, ਇਹਨਾਂ ਨੂੰ ਮਾਦਨ ਸਾਨੂੰ ਕਰ ਦੇਣਾ, ਉੱਥੋਂ ਟੁਰ ਹੋਣੇ ਆ, ਬਾਅਦ ਚ ਬਰੋੜੇ ਆਵਾਂਗੇ। ਉੱਥੇ ਉਹ ਪਿੰਡੀ ਸੀਗਾ, ਉਹਨਾਂ ਉੱਥੇ ਇੰਤਜ਼ਾਮ ਕੀਤਾ ਸੀ ਚਾਹ ਸ਼ਾਹ ਦਾ ਜੀ। ਅੱਛਾ, ਸਾਡਾ ਬੀਚਵਾਲ ਪਿੰਡ ਮਰਾਸੀਆ ਦੇ ਕੋਲ, ਬੀਚਵਾਲ
ਉਸ ਤਰ੍ਹਾਂ ਸ਼ਰਾਜ ਨੂੰ ਹੁੰਦਾ ਸੀ ਬੜਾ ਜਵਾਨ ਖੁਦਾ ਜਨਮ ਸੀ ਪਰ ਉਹ ਸਾਰਾ ਮਨੁ ਜਾਵੇ ਵੀ ਗਏ ਨਾ ਉੱਥੇ ਦੇਖਣ ਵਾਸਤੇ ਜੀ ਉਹਨੇ ਕਿਹਾ ਸ਼ਰਾਜ ਨੇ ਕਿਹਾ ਕਿ ਬਾਈ ਮਰਦ ਦਾ ਪਤਾ ਲੱਗਦਾ ਮੈਦਾਨ ਦੇ ਵਿੱਚ ਤੁਸੀਂ ਅਧਾਰਾ ਸਾਹਿਬ ਦੇ ਵਿੱਚ ਤੁਹਾਡੇ ਕੋਲ ਗੁਰਦੁਆਰਾ ਨੇ ਸਾਡੇ ਕੋਲ ਫਿਰ ਬਲਮਾ ਨੇ ਇੱਕ ਇੱਕ ਬੰਦਾ ਮੇਰੇ ਮੁਕਾਬਲੇ ਪਿਆ ਹਾਂਜੀ ਤੇ ਫਿਰ ਪਤਾ ਲੱਗੇਗਾ ਕਿਹੜਾ ਬਹਾਦਰ ਕਿਹੜਾ ਨਹੀਂ ਉਹਨੇ ਕਿਹਾ ਠੀਕ ਹੈ ਅਗਲਿਆ ਸਰਦਾਰ ਝੀਲਾ ਸਿੰਘ ਵੀ ਨਾ ਉਹਨਾਂ ਨਾਲ ਸਰਦਾਰ ਬਣਾਇਆ ਮਾਧੀਪੁਰ ਦੇ ਉਹ ਪਹਿਲਾਂ ਆਇਆ ਗਿਆ ਕਤਰਾ ਕਹਿਣ ਦਾ ਹਾਂਜੀ ਉਹਨੇ ਵਾਰ ਕੀਤਾ ਤੇ ਉਹ ਵਾਰ ਜੰਪ ਮਾਰ ਗਿਆ ਪਿਛਾ ਹੋ ਗਿਆ ਸਰਾਜ ਕਹਿੰਦੇ ਹੁਣ ਮੇਰੀ ਵਾਰੀ ਹੈ ਮੇਰਾ ਕੰਮ ਹੁਣ ਮੈਂ ਪਹਿਲਾਂ ਪਰਿਵਾਰ ਕਰ ਲਿਆ ਮੇਰੇ ਚੋਂ ਫਿਰ ਮੈਂ ਵਾਰ ਕਰਨਾ ਹਾਂਜੀ ਜੀ ਅੱਛਾ ਉਹਨਾਂ ਜਨਾਬ ਉਹ ਵੀ ਗਿਆ ਮਲੋਂ ਦਾ ਗੜਕਾ ਖੇਡਦਾ ਉਹਨੇ ਜਾ ਕੇ ਨਾ ਪੇਜ ਚਵਾ ਦਿੱਤੀ ਆਰ ਪਾਰ ਕਰ ਦਿੱਤੀ ਫਿਰ ਤੇ ਚੁੱਕ ਕੇ ਨਾ ਥੱਲੇ ਪਟਕਾ ਕੇ ਮਾਰਿਆ ਜ਼ਮੀਨ ਤੇ ਦੋ ਦਫ਼ਾ ਫਿਰ ਫੋਰਮ ਹੋਇਆ ਸਿੱਖ ਦੋ ਉਹਨੇ ਮਾਰੇ ਇੱਕ ਵੇਲੇ ਭਨੁਲਿਆ ਜਾਂ ਸਾਰਾ ਸੀ ਉਹਨੇ ਮਾਰੇ ਜੋ ਟ੍ਰੇਨ ਤੱਕ ਸਿੱਖ ਮਾਰ ਗਏ ਨਾ ਉਹਨਾਂ ਰਾਜ ਲੰਬਾ ਮੁਨੀਆ ਦੇ ਜੋ ਦੌੜ ਲਾ ਸੀ ਪਰ ਜੰਮੂ ਨੱਸ ਕੇ ਘਰ ਉਹਨਾਂ ਚਾਹ ਚਾਹ ਉੱਥੇ ਰਹਿ ਗਈ ਬਣੀ ਠੀਕ ਅੱਛਾ ਬਾਬਾ ਜੀ ਕੋਈ ਸਿਰ ਕੱਢਵਾ ਭਲਵਾਨ ਹੈ ਸੀ ਉਹਦੇ ਤੁਹਾਡੇ ਪਿੰਡਾਂ ਵਿੱਚ ਜਿਹੜਾ ਬੜੀ ਕਬੱਡੀ ਖੇਡਦਾ ਹੋਏ ਮੇਰੇ ਵਾਲ ਸਾਹਿਬ ਖੁਦਾ ਜਨ ਸੀ ਪਰ ਉਹ ਸਾਰੀ ਉਮਰ ਕਬੱਡੀ ਖੇਡਦੇ ਰਹੇ ਨੇ ਸਾਰੀ ਜ਼ਿੰਦਗੀ ਉਹਨਾਂ ਪੜ੍ਹਾਈ ਨਹੀਂ ਦਿੱਤੀ ਕਿਸੇ ਨੂੰ ਅੱਛਾ ਨਾਲ ਮੇਰੇ ਵਾਲ ਸਾਹਿਬ ਅੱਛਾ ਇੱਥੇ ਖੇਡਦੇ ਸਨ ਜਾਂ ਜੰਮੂ ਵੀ ਜਾਂਦੇ ਸਨ ਖੇਡਣ ਨਹੀਂ ਇਹ ਤਾਂ ਆਪਣੇ ਪਿੰਡਾਂ 'ਚ ਖੇਡਦੇ ਅੱਛਾ ਕਰੀਮ ਬਖਸ਼ ਨਾ ਸੀ ਉਹਨਾਂ ਦਾ ਠੀਕ ਹੋ ਗਿਆ ਤੇ ਹੋਰ ਇਹਨਾਂ ਦੇ ਮੁਕਾਬਲੇ 'ਚ ਕੋਈ ਚੋਟੀ ਦਾ ਭਲਵਾਨ ਹੋਏ ਹੋਰ ਮਾਨਦੀਨ ਤੇ ਲਾਲਦੀਨ ਕਸ਼ਮੀਰੀ ਮਾਮਦੀਨ ਤੇ ਲਾਲਦੀਨ ਲਾਲਦੀਨ ਇਹ ਕਸ਼ਮੀਰੀ ਬਟ ਸਨ ਤੇ ਬਾਬਾ ਜੀ ਹਨੀਫ ਨੂੰ ਵੀ ਜਾਣਦੇ ਹੋ ਤੁਸੀਂ ਨਹੀਂ ਯੂਸਫ ਨੂੰ ਜਾਣਨਾ ਵਾਲੇ ਮੁੰਡੇ ਹਨੀਫ ਸਰਦਾਰ ਹਰਬੰਸ ਸਿੰਘ ਹੋਰਾਂ ਨੇ ਉਹਨਾਂ ਦਾ ਜ਼ਿਕਰ ਕੀਤਾ ਸੀ ਕਿ ਜਦੋਂ ਉੱਥੇ ਪੁਰਾਣੀ ਗੱਲ ਕਰਦੇ ਨਾ ਪਏ ਹਾਂਜੀ ਪੁਰਾਣੀ ਗੱਲ ਮੈਂ ਕਰਨਾ ਪਿਆ ਵਾ ਹਨੀਫ ਸਾਹਿਬ ਕਸ਼ਮੀਰੀ ਬਟ ਸਨ ਉਹ ਵੀ ਮਾਮਦੀਨ ਸ਼ਾਇਦ ਅੱਛਾ ਅੱਛਾ ਬਾਬਾ ਜੀ ਅੱਠ ਤੁਸਾਂ ਇੱਥੇ ਕੀਤੀਆਂ ਤੇ ਫਿਰ ਅੱਗੋਂ ਤੁਸੀਂ ਹਾਈ ਸਕੂਲ ਵਾਸਤੇ ਕਿੱਥੇ ਗਏ ਅੱਗੋਂ ਮੈਂ ਹਾਈ ਸਕੂਲ ਵਾਸਤੇ ਜਨਾਬ ਨੌਵੀਂ ਜਾ ਦਾਖਲ ਹੋਇਆ ਜਨਾਬ ਸਲਾਮੀ ਹਾਈ ਸਕੂਲ ਭੋਪਾਲ ਵਾਲਾ ਭੋਪਾਲ ਵਾਲਾ ਉੱਥੇ ਬੜੀ ਆਲਾ ਹਸਤੀ ਮਾਸ਼ਾਅੱਲਾ ਉੱਥੇ ਹੋ ਗੁਜ਼ਰੀਆਂ ਨੇ ਆਪਾ ਸਾਬਰ ਅਲੀ ਸਾਬਰ ਸਾਹਿਬ ਮੈਂ ਗੱਲ ਮੈਂ ਦਸਵੀਂ ਪੜ੍ਹਦਾ ਹਾਂ ਤੇ ਉਹ ਮੇਰਾ ਛੇਵੀਂ ਪੜ੍ਹਦੇ ਗੱਲ ਅੱਛਾ ਜੀ ਵਾਹ ਜੀ ਵਾਹ ਮਾਸ਼ਾਅੱਲਾ ਜੀ ਸਾਨੂੰ ਉਹਨਾਂ ਦੀ ਜ਼ਿੰਦਗੀ ਬਾਰੇ ਕੋਈ ਗੱਲ ਦੱਸੋ ਬੜੇ ਆਲਾ ਅਖਲਾਕ ਦੇ ਮਾਲਕ ਸਨ ਜੀ ਇੱਕ ਕਿਸਮ ਦੇ ਵਲੀਏ ਕਾਮਲ ਹੋਏ ਨੇ ਸੁਭਾਨ ਅੱਲਾ ਬਚਪਨ ਤੋਂ ਹੀ ਉਹਨਾਂ ਦਾ ਰੁਝਾਨ ਦੇ ਨਾਲ ਔਲੀਆਲਾ ਨਾਲ ਸੀ ਹਾਂਜੀ ਇਹ ਵਲੀਏ ਕਾਮਲ ਹੋਏ ਨੇ ਅਗਰ ਉਹ ਕਿਸੇ ਦੇ ਗਏ ਨੇ ਨਾ ਕਿਸੇ ਪਕਸ਼ਾਂ 'ਚ ਉਹਨਾਂ ਖਾਣਾ ਨਹੀਂ ਖਾਧਾ ਘਰ ਜਾ ਖਾਧਾ ਉੱਥੇ ਪਾਣੀ ਵੀ ਨਹੀਂ ਪੀਤਾ ਨਾ ਇੱਕ ਸੂਫੀ ਉਹਨਾਂ ਦੀ ਇਹ ਸੀ ਕਿ ਜਦੋਂ ਗੱਡੀ ਨਿਕਲਦੇ ਹਨ ਜੁੱਤੀ ਨਾਲ ਉਹਨਾਂ ਸਿੱਧੇ ਜਾਣਾ ਸਟੇਜ 'ਤੇ ਕਿਸੇ ਨੂੰ ਹੱਥ ਨਹੀਂ ਬੁਲਾਉਣ ਦੇਣਾ ਹੱਥ ਨਹੀਂ ਚੁੰਮਣ ਦੇਣਾ ਔਰ ਜਦੋਂ ਫੋਤ ਹੋਏ ਨੇ ਜਨਾਬ ਲੱਖਾਂ ਦੁਨੀਆਂ ਸੀ ਉੱਥੇ ਮੀਡੀਆ ਦਾ ਕੈਮਰਾ ਕਵਰ ਕਰ ਰਿਹਾ ਸੀ ਜੀ ਜੀ ਡਾਕਟਰ ਸਾਹਿਬ ਦੇ ਸਾਹਿਬ ਜ਼ਿਆਦੇ ਨੇ ਉਹਨਾਂ ਦਾ ਜਨਾਜ਼ਾ ਪੜਾਇਆ ਆਜ਼ਮ ਸਾਹਿਬ ਹਾਂਜੀ ਅੱਛਾ ਉਸ ਤੋਂ ਬਾਅਦ ਫਿਰ ਜਨਾਜ਼ਾ ਜੋ ਪੜਿਆ ਗਿਆ ਇੱਕਦਮ ਅਸਮਾਨ ਤੇ ਬਦਲੀ ਚਾਹੀ ਗਿਆ ਉਹਦੇ ਉੱਤੇ ਸਾਫ ਅੱਲਾਹ ਦਾ ਨਾਮ ਲਿਆ ਗਿਆ ਲੱਖਾਂ ਦੁਨੀਆਂ ਨੇ ਦੇਖਿਆ ਅੱਲਾਹ ਤਾਲ ਨੇ ਦੱਸਿਆ ਕਿ ਮੇਰਾ ਬੰਦਾ ਜਿਹਾ ਸਕੂਲ ਤੋਂ ਬਾਅਦ ਹੀ ਤੁਸੀਂ ਸੁਣਾ ਰਹੇ ਹੋ ਜਦੋਂ ਸਕੂਲ ਤੁਸੀਂ ਸਕੂਲ ਦੌਰ ਚ ਪੜ੍ਹਦੇ ਸੋ ਉਹਨਾਂ ਦਾ ਉੱਥੇ ਲੜਕਾਂ ਦੇ ਨਾਲ ਕੈਸਾ ਰਹਿਣ ਮਿਲ ਸੀ ਪੜ੍ਹਾਈ ਵਿੱਚ ਕੈਸੇ ਸਨ ਅੱਛਾ ਜੀ ਬਾਅਦ ਚ ਫਿਰ ਗਵਰਨਮੈਂਟ ਪ੍ਰੋਫੈਸਰ ਵੀ ਬਣੇ ਨੇ ਕਾਲਜ ਮਾਸ਼ਾਅੱਲਾ ਮਾਸ਼ਾਅੱਲਾ ਜੀ ਮਾਸ਼ਾਅੱਲਾ ਟੀਚਿੰਗ ਵੀ ਕੀਤੀ ਹੈ ਨਾ ਤੁਸੀਂ ਬੜੇ ਖੁਸ਼ ਕਿਸਮਤ ਹੋ ਮਾਸ਼ਾਅੱਲਾ ਫਿਰ ਸਕੂਲ ਦੇ ਵਿੱਚ ਬੜੇ ਤੁਸੀਂ ਮੈਂ ਭਾਰੇ ਜਾਂਦਾ ਮਾਝੇ ਚ ਬੈਠੇ ਹੁੰਦੇ ਹਾਂ ਹਾਂਜੀ ਤੇ ਗੱਪਸ਼ਪ ਹੁੰਦੀ ਸੀ ਹਰ ਵਾਰ ਜਦੋਂ ਜਾਣਾ ਮਿਲਦਾ ਤੇ ਭੋਪਾਲ ਵਾਲੇ ਤੁਹਾਡੇ ਕੋਈ ਰਿਸ਼ਤੇਦਾਰ ਵੀ ਹੈ ਸੀ
शादी उथे हुई कि वाल हुई थी शादी अल्लाह दित अच्छा वह है ना कि थोड़े जो ब्रदर इन लॉ उन्होंने की ना सी शमसदीन ठीक है ठीक है हां ताकि गड़ी मोहला ताकि वह भी सुनने भोपाल वाले लोग तो उन्होंने भी पता लगे बुजुर्ग जरा ना एक जानकारी वध जाती है ठीक हो गया अच्छा उत्थे तुसी मैटर की थी तुहाडे टीचर केड़े केड़े सन उत्थे उत्थे जनाब हेडमास्टर चौधरी छवी साहब नाल गुजर हेडमास्टर हां जी उस तो बाद फिर काफी मतलब टीचर साहब मेहरबानी याद नहीं फिर हेडमास्टर साहब का नाम याद है ठीक है अच्छा बाबा जी जेड़े सरदार हरबन सिंह सन तिलकपुर दे इन्हां दी शादी कानपुर किन्ना वाल हुई सी सूबेदार साहब अच्छा सरदार सूबेदार सिंह ते होर ठाकर सिंह साहब ठाकर सिंह साहब उन्हां दी बेटी दे नाल इन्हां दी शादी हुई सी मतलब बड़ा याद करदे ने असीं उन्हां दे नाल तुहाडी गलबात भी करवानी है उन्हां नूं बड़ा चा चढ़ना है कि मेरे जिहड़े ना उस लेंदे पंजाब दे साडे पुराने दोस्त उन्हां नूं बड़ा ही इक चा चढ़ना ते असीं इंशाल्लाह उन्हां नाल तुहाडी गलबात करवावांगे अच्छा जी हाँ इंशाल्लाह इंशाल्लाह जी इंशाल्लाह राहदारी खुली है अल्लाह ताला मेल ते मिलाप करवाए ते करतारपुर साहिब इंशाल्लाह अच्छा बाबा जी जदों 1947 दे रौले पे ते किन्ने दिन पहला पता चल गया सी तुहाडे लम दे पिंड दे सरदारां नूं सानूं इह घर बार बुआ छड्डना पैणा किन्ने दिन पहला पता चल गया सी सानूं ते जनाब उदों पता लगा वे जिदां ऐलान होया ताजी रात रात दे 12 बजे ऐलान होया कि पाकिस्तान दे हिंदुस्तान बन गया उस तो पहला सानू कोई पता नहीं 12 तारीख चल रही थी पाकिस्तान का मतलब क्या ला इलाहा इल्लल्लाह हर मर्दोजान छोटे बड़े सब जबान दिया हुआ नारा पाकिस्तान का मतलब क्या ला इलाहा इल्लल्लाह जी ठीक ते सिख सरदार फिर जिदू 47 वेले इन्हां ने फिर माइग्रेट हिजरत की इना तो कि कैंप लगा सी या कले कले गए सन इना दा कैंप जम्मू लगा इना कैंप जम्मू लगा जी कारा गाट जम्मू जी देवा बटाला साडे देसी पठाना नाल नाल मुकाबला आया देवा बटाला पिंड कस्बा जम्मू दे सामने अच्छा हां जी 8 दिन मुकाबला हुंदा रिहा 8 दिन हां जी किन्ना किन्ना दा मुकाबला होया पठाना दा देसी पठाना है फ्रंटियर चो देवा बटाला पिंड दा नाम सी जम्मू दे विच जम्मू बार्डर दे अंदर जम्मू जिले की है अच्छा जम्मू नजदीक है अच्छा ते 8 दिन इन्हां दा मुकाबला होया ते अखीर नसना पिया उन्होंने अच्छा ते जेहड़े तुहाडे पिंड दे सिख सरदार सन इना उ किसी मुसलमान जथे ने हमला किया मुकाबला तुम दस पिंडी मुकाबला दो तीन मारे गए फिर नस गए तेजा सिंह पिंड तेजा सिंह अच्छा तेजा सिंह केड़े पिंड सन साडे पिंड पलोड़े वडे अच्छा वडे पलोड़े इना दे किन्ने पुत्र सन मेरे मैं पता मैं करियाने की दुकान होती ठीक है किन्नी की जमीन सी इना तेजा सिंह साहब की मैं पता मार दुकान हां बिलकुल जी बिलकुल बड़ी गल फिर भी सू इन गल सुनाइया सिख सरदार के ना सुनाए तुसा ए भी दसा सरदार हरबन सिंह साहब की शादी कानपुर हुई सी है ते अच्छा उस तो बाद दोबारा कोई परत के अपने पिंड आया कोई नहीं आया कोई सिख सरदार नहीं अपने पिंड आया ठीक है अगर ओ आना चाहन अगर आना चाहते तो भी सुना सी उन्होंने खुश आमदेद कहा वाह जी वाह ए सरदार हरबन सिंह साहब ए बुजुर्ग तुहानु पैगाम दे रहे ने जनाब तुसी जद तुहाडा दिल करे तुसी ए अपने घर बार आओ तुसी अपने पिंड तिलकपुर आओ कानपुर आओ पलोड़ा आओ ए बुजुर्ग तुहाडे इस्तकबाल वास्ते हर वेले हाजिर ने अच्छा बाबा जी जेड़े सरदार हरबन सिंह साहब इन्हां नु तुसी की पैगाम देना चाहोगे इन्हां नु मैं पैगाम देना चाहिदा ध्यान ना के तुहाडे भाई होए तशरीफ लियान असि खुश आमदेद करांगे बड़ी खुशी होगी मुलाकात करना चाहते हैं अगर हो सके हफ्ते
ਕਰਤਾਰਪੁਰ ਰਾਹ ਜੇ ਖੁੱਲੀ ਉੱਥੇ ਆ ਜਾਣ ਸਾਨੂੰ ਵੀ ਦੇਖ ਦੇ ਰਹੇ ਅਸੀਂ ਪਹੁੰਚ ਜਾਵੇ ਤੇ ਮੁਲਾਕਾਤ ਹੋ ਜਾਏ ਜਾਂ ਸਾਡੇ ਕੋਲ ਆ ਜਾਣ ਬਹੁਤ ਜ਼ਿਆਦਾ ਖੁਸ਼ੀ ਹੋਏਗੀ ਸਿਆਲਕੋਟ ਆਮ ਇਨਸ਼ਾਅੱਲਾ ਇਨਸ਼ਾਅੱਲਾ ਜ਼ਰੂਰ ਜੀ ਪੰਜਾਬੀ ਟੱਚ ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਉਹ ਸਾਡੇ ਪੁਰਾਣੇ ਵਿਛੇ ਦੋਸਤਾਂ ਨੂੰ ਮਿਲਾ ਰਹੇ ਨੇ ਅਸੀਂ ਬੇਆਦ ਉਹਨਾਂ ਮਮਨੂਨ ਆ ਤੇ ਹਰਬੰਸ ਸਿੰਘ ਸਾਹਿਬ ਜੋ ਕਿ ਬਿਲਕੁਲ ਦੇ ਨੇ ਅਸੀਂ 74 ਸਾਲ ਪਹਿਲਾਂ ਸਾਡੇ ਕੋਲ ਵਿਛੇ ਨੇ ਤੇ ਅੱਜ ਉਹਨਾਂ ਨੂੰ ਮਿਲਾ ਰਹੇ ਨੇ ਪੰਜਾਬੀ ਟੱਚ ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਥੈਂਕ ਯੂ ਵੈਰੀ ਮਚ ਤੁਹਾਡਾ ਵੀ ਸ਼ੁਕਰੀਆ ਬਾਬਾ ਜੀ ਅੱਲਾਹ ਤਾਲਾ ਨੇ ਤੁਹਾਨੂੰ ਜ਼ਿੰਦਾ ਰੱਖਿਆ ਇੱਕ ਨਿਸ਼ਾਨੀ ਹੋ ਸਾਡੇ ਵਾਸਤੇ ਤੁਸੀਂ ਬੜਾ ਮਾਣ ਹੋ ਸਾਡਾ ਇਸ ਪੰਜਾਬ ਦਾ ਇਸ ਧਰਤੀ ਦਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਤੁਸੀਂ ਸਾਨੂੰ ਆਪਣਾ ਕੀਮਤੀ ਟਾਈਮ ਦਿੱਤਾ ਜੀ ਇਨਸ਼ਾਅੱਲਾ ਅਸੀਂ ਤੁਹਾਡੇ ਨਾਲ ਉਹਨਾਂ ਦੀ ਗੱਲਬਾਤ ਵੀ ਕਰਾਉਂਦੇ ਹਾਂ ਠੀਕ ਹੈ ਜੀ